Good morning, students. In this lecture, we discuss achievements and shortcomings or failures of 12th plan. In 12th plan, a huge amount of rupees 76,69,807 crore was proposed to be spent in public sector to achieve faster, sustainable and more inclusive growth. 12th ਪਲਾਨ ਦੇ ਵਿੱਚ ਪਬਲਿਕ ਸੈਕਟਰ ਦੀ ਫਾਸਟਰ ਸਸਟੇਨੇਬਲ ਅਤੇ ਇਨਕਲੂਸਿਵ ਗਰੋਥ ਨੂੰ ਅਚੀਵ ਕਰਨ ਦੇ ਲਈ ਹਿਊਜ ਅਮਾਊਂਟ ਦੇ ਵਿੱਚ ਪੈਸਾ ਸਪੈਂਡ ਕੀਤਾ ਗਿਆ ਐਂਡ ਫਸਟ ਵੀ ਡਿਸਕਸ ਅਚੀਵਮੈਂਟਸ ਆਫ 12th ਪਲਾਨ ਗਰੋਥ ਇਨ ਨੈਸ਼ਨਲ ਇਨਕਮ ਇਨ ਦਿਸ ਪਲਾਨ ਜਿਹੜੀ ਐਵਰੇਜ ਐਨੂਅਲ ਗਰੋਥ ਰੇਟ ਸੀ ਨੈਸ਼ਨਲ ਇਨਕਮ ਦੇ ਵਿੱਚ ਉਹ ਸੀਗੀ 6.7%। ਜਿਹੜੀ ਇਹ ਗਰੋਥ ਰੇਟ ਸੀਗੀ 12th ਪਲਾਨ ਦੀ ਉਹ ਜਿਹੜੀ 11th ਪਲਾਨ ਦੇ ਵਿੱਚ ਜਿਹੜੀ ਗਰੋਥ ਰੇਟ ਸੀ ਉਹ 7.9 ਸੀ, ਉਸਦੇ ਕੰਪੈਰੇਟਿਵਲੀ ਬਹੁਤ ਹੀ ਸਲੋ ਸੀ। but it can be treated as satisfactory keeping in view the global recession and slow growth rate in most of the economies of the world। ਫਿਰ ਵੀ ਇਸ ਗਰੋਥ ਰੇਟ ਨੂੰ ਇੱਕ ਸੈਟਿਸਫੈਕਟਰੀ ਟਰੀਟ ਕੀਤਾ ਗਿਆ ਕਿਉਂਕਿ ਉਸ ਟਾਈਮ ਗਲੋਬਲ ਦੇ ਵਿੱਚ ਰਿਸੈਸ਼ਨ ਸੀ ਅਤੇ ਮੋਸਟ ਆਫ ਦੀ ਇਕੋਨਮੀਜ਼ ਦੇ ਵਿੱਚ ਜਿਹੜੀ ਗਰੋਥ ਰੇਟ ਸਲੋ ਸੀ ਵਰਲਡ ਦੇ ਵਿੱਚ। ਇਨ ਈਅਰ 2012 ਐਂਡ 13 ਨੈਸ਼ਨਲ ਇਨਕਮ ਇਨਕਰੀਜ਼ਡ ਬਾਏ 4.8%। ਇਨ ਈਅਰ 2013 ਅਤੇ 14 ਦੇ ਵਿੱਚ ਜਿਹੜੀ ਗਰੋਥ ਰੇਟ ਆਫ ਨੈਸ਼ਨਲ ਇਨਕਮ ਸੀ 6.6%। 2014 ਐਂਡ 15 ਦੇ ਵਿੱਚ ਨੈਸ਼ਨਲ ਇਨਕਮ ਦੀ ਜਿਹੜੀ ਗਰੋਥ ਰੇਟ ਸੀ ਉਹ 7.2% ਸੀ। ਐਂਡ ਇਨ 2015 16 ਐਂਡ 2016 17 ਦੇ ਵਿੱਚ ਨੈਸ਼ਨਲ ਇਨਕਮ ਦੀ ਜਿਹੜੀ ਗਰੋਥ ਰੇਟ ਸੀ ਉਹ ਸੀ 8.1% ਐਂਡ 7.1% ਰਿਸਪੈਕਟਿਵਲੀ। ਸੈਕਿੰਡ ਪੁਆਇੰਟ ਇਜ਼ ਸੈਕਟਰਲ ਗਰੋਥ। ਇਨ ਈਅਰ 2013 ਐਂਡ 14 ਦੇ ਵਿੱਚ ਜਿਹੜੀ ਐਗਰੀਕਲਚਰ ਸੈਕਟਰ ਦੀ ਗਰੋਥ ਰੇਟ ਸੀ ਉਹ 3.7% ਸੀ ਐਂਡ ਇੰਡਸਟਰੀਅਲ ਸੈਕਟਰ ਦੀ ਜਿਹੜੀ ਗਰੋਥ ਰੇਟ ਸੀ ਉਹ 4.5% ਸੀ ਐਂਡ ਸਰਵਿਸ ਸੈਕਟਰ ਦੀ 9.1%। ਐਂਡ 2015 ਐਂਡ 16 ਦੇ ਵਿੱਚ ਐਗਰੀਕਲਚਰ ਸੈਕਟਰ ਦੀ ਗਰੋਥ ਰੇਟ ਜਸਟ 0.6% ਸੀ ਐਂਡ ਇੰਡਸਟਰੀਅਲ ਸੈਕਟਰ ਦੀ 9.8 ਐਂਡ ਸਰਵਿਸ ਸੈਕਟਰ ਦੀ 9.6 ਸੀ। 2016 ਐਂਡ 17 ਦੇ ਵਿੱਚ ਐਗਰੀਕਲਚਰ ਸੈਕਟਰ ਦੀ ਗਰੋਥ ਰੇਟ 6.3% ਸੀ, ਇੰਡਸਟਰੀਅਲ ਸੈਕਟਰ ਦੀ 6.8 ਐਂਡ ਸਰਵਿਸ ਸੈਕਟਰ ਦੀ 7.5%। ਐਂਡ ਦ ਗਰੋਥ ਰੇਟ ਇਨ ਸਰਵਿਸ ਸੈਕਟਰ ਰਿਮਾਈਨਡ ਹਾਈਐਸਟ ਅਮੰਗ ਆਲ ਦਾ ਇਕਨੋਮਿਕ ਸੈਕਟਰ ਆਫ ਦ ਇਕੋਨਮੀ ਕਿ ਸਰਵਿਸ ਸੈਕਟਰ ਦੀ ਜਿਹੜੀ ਗਰੋਥ ਰੇਟ ਸੀ ਉਹ ਦੂਸਰੇ ਸੈਕਟਰ ਦੇ ਕੰਪੈਰੇਟਿਵਲੀ ਸਭ ਤੋਂ ਜ਼ਿਆਦਾ ਹਾਈਐਸਟ ਰਹੀ। ਥਰਡ ਪੁਆਇੰਟ ਇਜ਼ growth in saving and investment rate. In year 2016 and 17 ਜਿਹੜੀ ਸੇਵਿੰਗ ਰੇਟ ਸੀ ਉਹ 30% ਸੀ ਐਂਡ ਇਨਵੈਸਟ ਰੇਟ ਸੀ 30.6% ਆਫ GDP। ਇਹ ਕੀ ਸੀ ਪੋਜ਼ੀਟਿਵ ਸਾਈਨ ਸੀ ਫੋਰ ਇਕੋਨਮੀ ਦੇ ਲਈ, ਜਿਸ ਦੇ ਨਾਲ ਕੀ ਸੀ ਕਿ ਇਕੋਨਮੀ ਦੇ ਵਿੱਚ ਜਿਹੜੀ ਗਰੋਥ ਰੇਟ ਨੂੰ ਮੇਨਟੇਨ ਕੀਤਾ ਜਾ ਸਕਦਾ ਸੀ ਅਗਰ ਸੇਵਿੰਗ ਰੇਟ ਐਂਡ ਇਨਵੈਸਟਮੈਂਟ ਰੇਟ ਜ਼ਿਆਦਾ ਹੁੰਦੀ ਹੈ। ਨੈਕਸਟ ਇਜ਼ ਇਨਫਰਾਸਟਰਕਚਰਲ ਡਿਵੈਲਪਮੈਂਟ। Development of infrastructure was the priority area of the 12th plan। infrastructure ਦੇ upgrading ਦੇ ਲਈ 12th plan ਦੇ ਵਿੱਚ 18.18% ਆਫ GDP ਦੇ ਸ਼ੇਅਰ ਨੂੰ ਇਸ ਦੇ ਅਪਗ੍ਰੇਡਿੰਗ ਦੇ ਲਈ ਉਸ ਦੇ ਉੱਪਰ ਸਪੈਂਡ ਕੀਤਾ ਗਿਆ। ਏਰੀਆਜ਼ ਲਾਈਕ ਇਸ ਦੇ ਵਿੱਚ ਪਾਵਰ ਜਨਰੇਸ਼ਨ, ਟਰਾਂਸਪੋਰਟੇਸ਼ਨ, ਇਰੀਗੇਸ਼ਨ, ਵੇਅਰ ਹਾਊਸਿੰਗ, ਕਮਿਊਨੀਕੇਸ਼ਨ ਐਕਸੈਕਟਰਾਸ ਇਹਨਾਂ ਦੇ ਉੱਪਰ ਪੈਸਾ ਸਪੈਂਡ ਕੀਤਾ ਗਿਆ। ਐਂਡ ਇਸ ਤੋਂ ਇਲਾਵਾ ਪਬਲਿਕ ਅਤੇ ਪ੍ਰਾਈਵੇਟ ਪਾਰਟਨਰਸ਼ਿਪ ਜਿਹੜੇ ਪ੍ਰੋਜੈਕਟ ਸੀ ਉਹਨਾਂ ਦੇ ਵਿੱਚ ਉਹਨਾਂ ਨੂੰ ਪ੍ਰਮੋਟ ਕੀਤਾ ਗਿਆ ਤਾਂ ਜੋ ਉਹ ਕਿ ਇਨਫਰਾਸਟਰਕਚਰ ਦੇ ਵਿੱਚ ਇਨਵੈਸਟਮੈਂਟ ਕਰ ਸਕਣ। ਨੈਕਸਟ ਇਜ਼ growth in foreign exchange reserve। In the first year of 12th plan there was huge inflow of foreign investment amounting that is US dollar ਦੇ ਵਿੱਚ 64,443 millions। 2016 ਤੇ 17 ਦੇ ਵਿੱਚ ਫੋਰਨ ਇਨਫਲੋ ਇਨਵੈਸਟਮੈਂਟ ਇਨਕਰੀਜ਼ ਹੋ ਗਏ 67,095 millions ਹੋ ਗਏ 955 millions। ਦੈਟ ਸ਼ੋ ਕਿ 12th ਪਲਾਨ ਦੇ ਵਿੱਚ ਜਿਹੜੀ ਫੋਰਨ ਐਕਸਚੇਂਜ ਰਿਜ਼ਰਵ ਸੀ ਉਸ ਦੀ ਜਿਹੜੀ ਗਰੋਥ ਰੇਟ ਉਹ ਕੰਟੀਨਿਊਸਲੀ ਇਨਕਰੀਜ਼ ਕੀਤੀ। ਨੈਕਸਟ ਇਜ਼ ਐਮਪਲੋਇਮੈਂਟ ਜਨਰੇਸ਼ਨ। Mahatma Gandhi National Rural Employment Guarantee Act that is Manrega
हैज़ ऑलरेडी बीन एक्सटेंडेड टू होल नेशन ਦੇ ਵਿੱਚ ਪਹਿਲੀ ਇਹਨੂੰ ਐਪਲੀਕੇਬਲ ਕਰ ਦਿੱਤਾ ਗਿਆ ਸੀ ਮਨਰੇਗਾ ਐਕਟ ਨੂੰ ਇਨ ਈਅਰ 2014 ਤੇ 15 ਦੇ ਵਿੱਚ 4.13 ਕਰੋੜ ਹਾਊਸ ਹੋਲਡ ਨੂੰ ਐਂਡ 2015 ਐਂਡ 16 ਦੇ ਵਿੱਚ 4.80 ਕਰੋੜ ਹਾਊਸ ਹੋਲਡ ਨੂੰ ਇਸ ਪ੍ਰੋਜੈਕਟ ਦੇ ਅੰਡਰ ਐਮਪਲੋਇਮੈਂਟ ਪ੍ਰੋਵਾਈਡ ਕੀਤਾ ਗਿਆ ਮਨਰੇਗਾ ਦੇ ਅੰਡਰ। In year 2016 and 17, 5.2 crore households were provided employment under these schemes. ਇਸ ਤੋਂ ਇਲਾਵਾ ਸੈਲਫ ਐਮਪਲੋਇਮੈਂਟ ਨੂੰ ਪ੍ਰਮੋਟ ਕਰਨ ਦੇ ਲਈ ਨੈਸ਼ਨਲ ਰੂਰਲ ਲਾਈਵਲੀਹੁੱਡ ਮਿਸ਼ਨ ਨੂੰ ਲਾਂਚ ਕੀਤਾ ਗਿਆ ਰੂਰਲ ਏਰੀਆ ਦੇ ਵਿੱਚ ਐਂਡ ਨੈਸ਼ਨਲ ਅਰਬਨ ਲਾਈਵਲੀਹੁੱਡ ਮਿਸ਼ਨ ਨੂੰ ਲਾਂਚ ਕੀਤਾ ਗਿਆ ਉਸ ਨੂੰ ਅਰਬਨ ਏਰੀਆ ਦੇ ਵਿੱਚ। ਨੈਕਸਟ ਇਜ਼ ਗਰੋਥ ਇਨ ਸੋਸ਼ਲ ਸਰਵਿਸਿਸ। area of social service which like health, education, safe drinking water, family welfare, sanitation etc. were given due attention। ਇਸ ਦੇ ਲਈ ਬਹੁਤ ਸਾਰੀਆਂ ਸੋਸ਼ਲ ਸਿਕਿਉਰਿਟੀ ਸਕੀਮਸ ਲਾਈਕ ਇੰਦਰਾ ਗਾਂਧੀ ਨੈਸ਼ਨਲ ਓਲਡ ਏਜ ਪੈਨਸ਼ਨ ਸਕੀਮ, आम आदमी बीमा योजना, राष्ट्रीय स्वास्थ्य बीमा योजना, पब्लिक डिस्ट्रीब्यूशन सिस्टम वर स्ट्रैंथनड। ਐਂਡ 2013 ਦੇ ਵਿੱਚ ਇੱਕ ਫੂਡ ਸਿਕਿਉਰਿਟੀ ਐਕਟ ਨੂੰ ਲਿਆਂਦਾ ਗਿਆ। ਉਸ ਤੋਂ ਇਲਾਵਾ ਟੂ ਚੈੱਕ ਲੀਕੇਜ ਆਫ ਫੰਡ ਅੰਡਰ ਸੋਸ਼ਲ ਸਰਵਿਸ ਸੈਕਟਰ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਸਕੀਮ ਵਾਜ਼ ਪ੍ਰਮੋਟਡ। ਕਿ ਜਿਹੜੇ ਸੋਸ਼ਲ ਸਰਵਿਸ ਸੈਕਟਰ ਦੇ ਵਿੱਚ ਜਿਹੜੇ ਫੰਡਸ ਦਿੱਤੇ ਜਾਂਦੇ ਉਸ ਦੇ ਵਿੱਚ ਜਿਹੜੀ ਲੀਕੇਜ ਹੁੰਦੀ ਆ ਉਸ ਨੂੰ ਚੈੱਕ ਕਰਨ ਦੇ ਲਈ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਸਕੀਮਸ ਨੂੰ ਪ੍ਰਮੋਟ ਕੀਤਾ ਗਿਆ। ਨੈਕਸਟ ਇਜ਼ ਫੇਲੀਅਰਸ ਆਫ 12th ਪਲਾਨ। First point is less growth in agriculture sector। First point is less growth in agriculture sector। 12th plan ਦੇ ਵਿੱਚ ਐਗਰੀਕਲਚਰ ਸੈਕਟਰ ਦੀ ਜਿਹੜੀ ਇਨਕਰੀਜ਼ ਜਾਂ ਗਰੋਥ ਰੇਟ ਟਾਰਗੇਟ ਕੀਤੀ ਗਈ ਸੀ ਉਹ 4% ਪਰ ਐਨਮ ਸੀ ਬਟ ਦਾ ਗਰੋਥ ਇਨ ਦਾ ਫਸਟ ਈਅਰ ਆਫ ਦਾ ਪਲਾਨ 12 ਤੇ 13 ਦੇ ਵਿੱਚ ਜਿਹੜੀ ਗਰੋਥ ਰੇਟ ਸੀ ਉਹ ਜਸਟ 1.2% ਸੀ। 2014 ਐਂਡ 15 ਦੇ ਵਿੱਚ ਐਗਰੀਕਲਚਰ ਸੈਕਟਰ ਦੀ ਗਰੋਥ ਰੇਟ -0.2% ਸੀ ਐਂਡ ਗਰੋਥ ਰੇਟ ਫॉर ਐਗਰੀਕਲਚਰ ਸੈਕਟਰ ਇਨ 2015 ਐਂਡ 16 ਦੇ ਵਿੱਚ ਜਸਟ 0.6% ਸੀ। ਇਨ ਦਿਸ ਪਲਾਨ ਜਿਹੜੀ ਐਵਰੇਜ ਗਰੋਥ ਰੇਟ ਆਫ ਐਗਰੀਕਲਚਰ ਸੈਕਟਰ ਸੀ ਉਹ ਓਨਲੀ 2.8% ਸੀ ਜਿਹੜੀ ਕਿ ਲੈਸ ਦੈਨ ਸੀ ਟਾਰਗੇਟਡ ਗਰੋਥ ਦੈਟ ਇਜ਼ 4% ਤੋਂ ਘੱਟ ਸੀ। ਸੈਕਿੰਡ ਪੁਆਇੰਟ ਇਜ਼ ਸਲੋ ਗਰੋਥ ਇਨ ਇੰਡਸਟਰੀਅਲ ਸੈਕਟਰ। ਅੰਡਰ 12th ਪਲਾਨ ਜਿਹੜਾ ਇੰਡਸਟਰੀਅਲ ਗਰੋਥ ਦਾ ਜਿਹੜਾ ਟਾਰਗੇਟ ਰੱਖਿਆ ਗਿਆ ਸੀ ਉਹ 7.6% ਸੀ ਪਰ ਐਨਮ ਬਟ ਦਾ ਐਕਚੁਅਲ ਐਵਰੇਜ ਗਰੋਥ ਰੇਟ ਆਫ ਇੰਡਸਟਰੀਅਲ ਪ੍ਰੋਡਕਸ਼ਨਸ ਉਹ ਜਸਟ 6.1% ਸੀ ਪਰ ਐਨਮ। 2014 ਤੇ 15 ਦੇ ਵਿੱਚ ਇੰਡਸਟਰੀਅਲ ਪ੍ਰੋਡਕਸ਼ਨ ਦੀ ਗਰੋਥ ਰੇਟ 5.9% ਸੀ। 15 ਐਂਡ 16 ਦੇ ਵਿੱਚ ਇਹ ਇੰਪਰੂਵਡ ਹੋ ਕੇ 9.8% ਹੋ ਗਈ ਐਂਡ 2016 ਤੇ 17 ਦੇ ਵਿੱਚ ਇੰਡਸਟਰੀਅਲ ਦੀ ਜਿਹੜੀ ਗਰੋਥ ਰੇਟ ਰਿਡਿਊਸ ਹੋ ਕੇ 6.8% ਹੋ ਗਈ। ਇਸ ਕਰਕੇ ਇਨ ਦਿਸ ਪਲਾਨ ਜਿਹੜੀ ਗਰੋਥ ਰੇਟ ਆਫ ਇੰਡਸਟਰੀਅਲ ਸੈਕਟਰ ਸੀ ਉਹ ਲੈਸ ਦੈਨ ਸੀ ਟਾਰਗੇਟ ਗਰੋਥ ਨਾਲੋਂ। ਥਰਡ ਪੁਆਇੰਟ ਇਜ਼ ਇਨਕਰੀਜ਼ ਇਨ ਇਨਫਲੇਸ਼ਨ। Due to less growth in industrial and agriculture production and increase in population size, inflation remained a serious problem। ਕਿ ਇੰਡਸਟਰੀਅਲ ਸੈਕਟਰ ਦੀ ਗਰੋਥ ਰੇਟ ਵੀ ਘੱਟ ਹੋਈ ਐਗਰੀਕਲਚਰ ਪ੍ਰੋਡਕਸ਼ਨ ਦੀ ਵੀ ਘੱਟ ਹੋਈ ਅਤੇ ਬਟ ਪੋਪੂਲੇਸ਼ਨ ਸਾਈਜ਼ ਇਨਕਰੀਜ਼ ਕਰ ਰਹੇ ਸੀ ਕੰਟੀਨਿਊਸਲੀ ਜਿਸ ਕਾਰਨ ਜਿਹੜੀ ਇਨਫਲੇਸ਼ਨ ਦੀ ਪ੍ਰੋਬਲਮ ਉਹ ਐਜ਼ ਇਟ ਇਜ਼ ਹੀ ਰਹੀ ਉਸਨੂੰ ਘੱਟ ਨਹੀਂ ਕੀਤਾ ਜਾ ਸਕਿਆ 12th ਪਲਾਨ ਦੇ ਵਿੱਚ। ਜਿਹੜੀ ਇਨਫਲੇਸ਼ਨ ਰੇਟ ਸੀ ਡਿਊਰਿੰਗ 2012 ਐਂਡ 13 ਦੇ ਵਿੱਚ 7.34% ਸੀ 2013 ਤੇ 14 ਦੇ ਵਿੱਚ ਹੋ ਗਈ 9.50% ਪਰ ਐਨਮ ਰਿਸਪੈਕਟਲੀ ਬਟ ਇਨ ਈਅਰ 2016 ਤੇ 17 ਦੇ ਵਿੱਚ ਇਨਫਲੇਸ਼ਨ ਰੇਟ 4.50% ਸੀ। ਨੈਕਸਟ ਇਜ਼ ਸਲੋ ਰਿਡਕਸ਼ਨ ਇਨ ਪਾਵਰਟੀ। As per the latest NSSO survey on poverty in 2011 and 12, about 21.9% population was living below poverty line based on Tendulkar methodology। ਪਾਵਰਟੀ ਦੇ ਵਿੱਚ ਜਿਹੜੀ ਰਿਡਕਸ਼ਨ ਆ ਉਸਦੀ ਜਿਹੜੀ ਰਿਡਕਸ਼ਨ ਰੇਟ ਦੀ ਗਰੋਥ ਆ ਉਹ ਬਹੁਤ ਸਲੋ ਆ ਜਿਸ ਕਾਰਨ ਇਹ ਵੀ ਇੱਕ ਕਹਿ ਲਓ ਰੁਕਾਵਟ ਆ ਇਨਕਲੂਸਿਵ ਗਰੋਥ ਨੂੰ ਅਚੀਵ ਕਰਨ ਦੇ ਰਸਤੇ ਵਿੱਚ। Fifth point is widening current account deficit in balance of payment।
ਐਕਸਪੋਰਟ ਆਫ ਗੁੱਡਸ ਐਂਡ ਸਰਵਿਸਿਜ਼ ਤੇ ਗਰੋਥ ਸਲੋ ਹੋਣ ਦੇ ਕਾਰਨ ਤੇ ਇੰਪੋਰਟਸ ਜ਼ਿਆਦਾ ਹੋਣ ਦੇ ਕਾਰਨ ਜਿਹੜਾ ਕਰੰਟ ਅਕਾਊਂਟ ਵਿੱਚ ਜਿਹੜਾ ਡੈਫੀਸਿਟ ਸੀ ਤੇ ਬੈਲੈਂਸ ਆਫ ਪੇਮੈਂਟ ਦਾ ਜਿਹੜਾ ਡੈਫੀਸਿਟ ਸੀ ਉਹ ਬਹੁਤ ਜ਼ਿਆਦਾ ਹੋਰ ਵੱਧ ਚੁੱਕਿਆ ਸੀ। 2016 ਤੇ 17 ਦੇ ਵਿੱਚ ਜਿਹੜਾ ਕਰੰਟ ਅਕਾਊਂਟ ਵਿੱਚ ਡੈਫੀਸਿਟ ਸੀ ਉਹ ਸੀਗਾ 1,02,805 ਕਰੋੜ ਸੀ ਐਂਡ ਇਟ ਇਜ਼ ਅ ਵੈਰੀ ਸੀਰੀਅਸ ਕੰਸਰਨ ਫॉर द इकोनॉमी। 6 point is other failures। ਫਿਸਕਲ ਡੈਫੀਸਿਟ ਬਹੁਤ ਹੀ ਸੀਰੀਅਸ ਪ੍ਰੋਬਲਮ ਸੀ। ਇਟ ਵਾਜ਼ 4.6% of GDP in year 2013 and 14 and 4.1% of GDP in 2014 and 15 ਦੇ ਵਿੱਚ ਸੀ। 2015 ਤੇ 16 ਦੇ ਵਿੱਚ ਫਿਸਕਲ ਡੈਫੀਸਿਟ 3.9% ਸੀ ਐਂਡ 2016 ਤੇ 17 ਦੇ ਵਿੱਚ 7.5% of GDP। ਐਂਡ ਇਹਨਾਂ ਸਾਰੇ ਈਅਰਸ ਦੇ ਵਿੱਚ ਜਿਹੜਾ ਫਿਸਕਲ ਡੈਫੀਸਿਟ ਸੀ ਉਹ ਬਹੁਤ ਜ਼ਿਆਦਾ ਹਾਇਰ ਸੀ ਦੈਨ ਦੀ ਟਾਰਗੇਟ ਰੇਟ ਆਫ 3% ਆਫ ਐਨੂਅਮ ਆਫ GDP। ਸੈਕਿੰਡ ਇਜ਼ ਤਾਂ ਜਿਹੜੀ ਹਾਲੇ ਤੱਕ ਵੀ ਅਨਐਮਪਲੋਇਮੈਂਟ ਦੀ ਪ੍ਰੋਬਲਮ ਸੀ ਉਹ ਸਟਿਲ ਹਜੇ ਤੱਕ ਵੀ ਬਹੁਤ ਸੀਰੀਅਸ ਸੀ ਕਿ ਇੰਨੀ ਜ਼ਿਆਦਾ ਇੰਪਲੋਇਮੈਂਟ ਜਨਰੇਸ਼ਨ ਨਹੀਂ ਹੋ ਪਾਈ। ਐਂਡ ਥਰਡ ਫੇਲੀਅਰ ਇਹ ਸੀ ਕਿ ਇਹ 12th ਪਲਾਨ ਦੇ ਵਿੱਚ ਹਜੇ ਤੱਕ ਵੀ ਜਿਹੜੀ ਪ੍ਰੋਬਲਮ ਸੀਗੀ ਰੀਜਨਲ ਇਨਇਕੁਐਲਿਟੀ ਨੂੰ ਉਸ ਨੂੰ ਵੀ ਸੋਲਵ ਕਰਨ ਦੇ ਵਿੱਚ ਇਹ ਪਲਾਨ ਸਕਸੈਸਫੁਲ ਨਹੀਂ ਰਿਹਾ। ਐਂਡ ਦੀ ਇੰਸਟੈਂਸ ਆਫ ਕਰਪਸ਼ਨ ਲੀਕੇਜ ਆਫ ਫੰਡਸ ਇਨ ਪਬਲਿਕ ਪ੍ਰੋਜੈਕਟਸ ਐਂਡ ਸਕੈਮਸ ਆਰ ਸਟਿਲ ਵੈਰੀ ਰੈਂਪੈਂਟ। ਇਸ ਤੋਂ ਇਲਾਵਾ ਰੂਰਲ ਏਰੀਆ ਦੇ ਵਿੱਚ ਜਿਹੜਾ ਹੈਲਥ ਇਨਫਰਾਸਟਰਕਚਰ ਸੀ ਉਹ ਸਟਿਲ ਹਜੇ ਵੀ ਬਹੁਤ ਵੀਕ ਸੀ। and the growth in professional educations, vocational educations and higher education is still very slow. Next is thrust areas of 12th plan. Thrust area of 12th plan are shown in table 4. First is sector given a education। ਇਹਦੇ ਵਿੱਚ ਥਰਸਟ ਏਰੀਆ ਕੀ ਸੀ ਕਿ ਇਹਦੇ ਵਿੱਚ ਪ੍ਰਾਇਮਰੀ ਐਜੂਕੇਸ਼ਨ ਦੀ ਜਿਹੜੀ ਉਹਨੂੰ ਅਪਗ੍ਰੇਡ ਕਰਨਾ ਉਹਦੀ ਕੁਆਲਿਟੀ ਨੂੰ ਅਪਗ੍ਰੇਡ ਕਰਨਾ। ਸੈਕੰਡਰੀ ਐਜੂਕੇਸ਼ਨ ਦਾ ਐਕਸਪੈਂਸ਼ਨ ਕਰਨਾ। ਅਪਗ੍ਰੇਸ਼ਨ ਆਫ ਹਾਇਰ ਐਜੂਕੇਸ਼ਨ ਇਨਕਲੂਡਿੰਗ ਟੈਕਨੀਕਲ ਐਜੂਕੇਸ਼ਨ ਐਂਡ ਐਲੀਮੀਨੇਟਿੰਗ ਜੈਂਡਰ ਐਂਡ ਸੋਸ਼ਲ ਗੈਪ ਇਨ ਸੋਸ਼ਲ ਐਨਰੋਲਮੈਂਟਸ। ਸੈਕੰਡ ਇਜ਼ ਹੈਲਥ ਨਿਊਟ੍ਰੀਸ਼ਨ ਡਰਿੰਕਿੰਗ ਵਾਟਰ ਐਨਵਾਇਰਨਮੈਂਟ ਐਂਡ ਪ੍ਰੋਟੈਕਸ਼ਨਸ। ਇਹਦੇ ਵਿੱਚ ਕੀ ਸੀ ਕਿ ਰੂਰਲ ਹੈਲਥ ਇਨਫਰਾਸਟਰਕਚਰ ਨੂੰ ਅਪਗ੍ਰੇਡ ਕਰਨਾ। ਨਿਊਟ੍ਰੀਸ਼ਨ ਸਪੋਰਟਸ ਟੂ ਚਿਲਡਰਨ ਵਿਮਨ ਦੇ ਜਿਹੜੇ ਚਿਲਡਰਨ ਦੇ ਜਿਹੜੇ ਨਿਊਟ੍ਰੀਸ਼ਨਸ ਦੀ ਜਿਹੜੀ ਕਮੀ ਉਹਨਾਂ ਨੂੰ ਸਪੋਰਟਸ ਕਰਨਾ। ਅਰਬਨ ਹੈਲਥ ਫੈਸਿਲਿਟੀਜ਼ ਪ੍ਰੋਵਾਈਡ ਕਰਨੀਆਂ। ਡਰਿੰਕਿੰਗ ਵਾਟਰ ਸੇਫ ਡਰਿੰਕਿੰਗ ਵਾਟਰ ਪ੍ਰੋਵਾਈਡ ਕਰਨਾ ਐਂਡ ਇਨਕਰੀਜ਼ ਫॉर ਰੈਸਟ ਐਂਡ ਰਿਕਵਰਸ। ਥਰਡ ਪੁਆਇੰਟ ਇਜ਼ ਐਗਰੀਕਲਚਰ ਫੂਡ ਸਿਕਿਉਰਿਟੀ ਨੂੰ ਇਨਸ਼ੋਰ ਕਰਨਾ ਸਪੋਰਟ ਕਰਨਾ ਸਟੇਟ ਸਪੈਸੀਫਿਕ ਐਗਰੀਕਲਚਰ ਸਟ੍ਰੈਟਜੀ ਨੂੰ ਐਂਡ ਇਨਕਲੂਸਿਵ ਗਰੋਥ ਨੂੰ ਬੈਟਰ ਸੀਡਸ ਪ੍ਰੋਵਾਈਡ ਕਰਨੇ ਤੇ ਐਗਰੀਕਲਚਰ ਰਿਸਰਚ ਉੱਪਰ ਜ਼ਿਆਦਾ ਫੋਕਸ ਕਰਨਾ ਐਂਡ ਡਿਵੈਲਪਮੈਂਟ ਆਫ ਮਾਡਰਨ ਐਗਰੀਕਲਚਰਲ ਮਾਰਕੀਟਸ। ਫੋਰਥ ਪੁਆਇੰਟ ਇਜ਼ ਰੂਰਲ ਡਿਵੈਲਪਮੈਂਟ। ਇਸ ਦੇ ਵਿੱਚ ਜਿਹੜੇ ਥਰਸਟ ਏਰੀਆ ਸੀ ਉਹ ਕੀ ਸੀਗੇ ਕਿ ਰੂਰਲ ਇਨਫਰਾਸਟਰਕਚਰ ਨੂੰ ਇੰਪਰੂਵ ਕਰਨਾ ਅਤੇ ਨੈਸ਼ਨਲ ਰੂਰਲ ਐਮਪਲੋਇਮੈਂਟ ਜਨਰੇਸ਼ਨ ਪ੍ਰੋਗਰਾਮ ਦੇ ਵਿੱਚ ਇੰਪਰੂਵਮੈਂਟ ਕਰਨਾ। ਨੈਕਸਟ ਇਜ਼ ਸੋਸ਼ਲ ਜਸਟਿਸ ਸਪੈਸੀਫਿਕ ਅਟੈਂਸ਼ਨ ਦੇਣਾ ਜਿਹੜੀ SC ST BC ਐਂਡ ਅਦਰ ਮਾਈਨੋਰਿਟੀਜ਼ ਨੂੰ ਜਿਨ੍ਹਾਂ ਨੂੰ ਜ਼ਰੂਰਤ ਆ ਐਂਡ ਇਨਕਮ ਐਮਪਲੋਇਮੈਂਟ ਓਪਰਚੁਨਿਟੀਜ਼ ਨੂੰ ਜਨਰੇਟ ਕਰਨਾ ਐਂਡ ਪਬਲਿਕ ਫੰਡਸ ਦੇ ਵਿੱਚ ਜਿਹੜੀ ਲੀਕੇਜ ਆ ਉਸ ਦੇ ਉੱਪਰ ਨੂੰ ਕੰਟਰੋਲ ਕਰਨਾ। ਨੈਕਸਟ ਇਜ਼ ਫਿਜ਼ੀਕਲ ਇਨਫਰਾਸਟਰਕਚਰ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ ਉੱਪਰ ਜ਼ਿਆਦਾ ਜ਼ੋਰ ਦੇਣਾ। ਜਿਹੜੀ ਰੇਲ ਅਤੇ ਰੋਡ ਇਨਫਰਾਸਟਰਕਚਰ ਨੂੰ ਇੰਪਰੂਵਡ ਕਰਨਾ ਏਅਰਪੋਰਟਸ ਨੂੰ ਮੋਡਰਨਾਈਜ਼ ਕਰਨਾ। ਨੈਕਸਟ ਇਜ਼ ਐਨਰਜੀ ਇਲੈਕਟ੍ਰੀਫਿਕੇਸ਼ਨ ਕਰਨਾ ਹਰ ਇੱਕ ਵਿਲੇਜ ਨੂੰ ਤਾਂ ਕਿ ਉੱਥੇ ਹਰ ਇੱਕ ਜਗ੍ਹਾ 'ਤੇ ਐਨਰਜੀ ਇਲੈਕਟ੍ਰੀਫਿਕੇਸ਼ਨ ਦੀ ਹਰ ਜਗ੍ਹਾ ਪਹੁੰਚ ਕਰਨਾ। ਨਿਊਕਲੀਅਰ ਪਾਵਰ ਡਿਵੈਲਪਮੈਂਟ ਕਰਨਾ ਐਂਡ ਲਾਸਟ ਇਜ਼ ਸਾਇੰਟੀਫਿਕ ਡਿਵੈਲਪਮੈਂਟ। ਸਾਇੰਟੀਫਿਕ ਡਿਵੈਲਪਮੈਂਟ ਦੇ ਵਿੱਚ ਕਿ ਨੈਨੋ ਟੈਕਨੋਲੋਜੀ ਨੂੰ ਡਿਵੈਲਪਮੈਂਟ ਕਰਨਾ ਰਿਸਰਚ ਅਤੇ ਇਨੋਵੇਸ਼ਨ ਨੂੰ ਪ੍ਰਮੋਟ ਕਰਨਾ ਨਿਊ ਐਨਰਜੀ ਸਿਸਟਮ ਨੂੰ ਪ੍ਰਮੋਟ ਕਰਨਾ ਡਿਵੈਲਪ ਕਰਨਾ ਉਸਨੂੰ ਇਸ ਸਾਇੰਟੀਫਿਕ ਡਿਵੈਲਪਮੈਂਟ ਦੇ ਵਿੱਚ ਇਨਕਲੂਡ ਕੀਤਾ ਗਿਆ ਸੀ। ਲਾਸਟ ਇਜ਼ ਕਨਕਲੂਜ਼ਨ ਬਿਕੋਜ਼ ਕਿ ਗਵਰਨਮੈਂਟ ਨੇ 11th ਪਲਾਨ ਦੇ ਵਿੱਚ 7.9% ਐਨੂਅਮ ਗਰੋਥ ਰੇਟ ਨੂੰ ਅਚੀਵ ਕੀਤਾ ਸੀ। ਇਸ ਲਈ ਇਹ ਰੀਜ਼ਨੇਬਲ ਸੀ ਕਿ ਗਵਰਨਮੈਂਟ ਏਮ ਕਰਦੀ 12th ਪਲਾਨ ਦੇ ਵਿੱਚ ਕਿ 8% ਗਰੋਥ ਰੇਟ ਅਚੀਵ ਕਰਨਾ ਉਸਨੂੰ ਟਾਰਗੇਟ ਰੱਖਿਆ ਗਿਆ। ਬਟ ਜਿਹੜੀ ਐਕਚੁਅਲ ਗਰੋਥ ਰੇਟ ਸੀ ਇਸ ਪਲਾਨ ਦੇ ਵਿੱਚ ਉਹ ਜਸਟ 6.7% ਸੀ ਪਰ ਐਨੂਅਮ ਜੋ ਕਿ ਲੋਅਰ ਦੈਨ ਜੋ ਕਿ ਟਾਰਗੇਟ ਗਰੋਥ ਦੇ ਨਾਲੋਂ ਘੱਟ ਸੀ। ਇਸ ਫਾਸਟਰ ਰੈਪਿਡ ਗਰੋਥ ਨੂੰ ਅਚੀਵ ਕਰਨ ਦੇ ਲਈ ਗਵਰਨਮੈਂਟ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ
ਉਹਨਾਂ ਨੂੰ ਓਵਰਕਮ ਕਰਨਾ ਚਾਹੀਦਾ ਸੀ, ਲਾਈਕ ਰਾਈਜ਼ਿੰਗ ਐਨਰਜੀ ਪ੍ਰਾਈਜ਼ਸ ਨੂੰ, ਰਾਈਜ਼ਿੰਗ ਇਨਫਲੇਸ਼ਨ ਨੂੰ, ਲੈਕ ਆਫ ਕੁਆਲਿਟੀ ਇਨਫਰਾਸਟਰਕਚਰ ਨੂੰ, ਲੈਸ ਗਰੋਥ ਇਨ ਐਗਰੀਕਲਚਰ, ਲੈਕ ਆਫ ਸਕਿੱਲ ਫੋਰਮੇਸ਼ਨ ਆਫ ਹਿਊਮਨ ਰਿਸੋਰਸਿਸ ਐਕਸੈਟਰਾ। ਲਾਈਕ ਇਹਨਾਂ ਸਾਰੀਆਂ ਪ੍ਰੋਬਲਮਸ ਨੂੰ ਓਵਰਕਮ ਕਰਕੇ, ਲਾਈਕ ਇਨਫਰਾਸਟਰਕਚਰ ਨੂੰ ਡਿਵੈਲਪ ਕਰਕੇ, ਐਗਰੀਕਲਚਰ ਸੈਕਟਰ ਦੇ ਨੂੰ ਦੀ ਗਰੋਥ ਰੇਟ ਇਨਕਰੀਜ਼ ਕਰਕੇ, ਸਕਿੱਲ ਫੋਰਮੇਸ਼ਨ ਕਰਕੇ ਹਿਊਮਨ ਕੈਪੀਟਲ ਦਾ, ਐਂਡ ਐਮਪਲੋਇਮੈਂਟ ਓਪਰਚੁਨਿਟੀਜ਼ ਪ੍ਰੋਵਾਈਡ ਕਰਕੇ ਗਵਰਨਮੈਂਟ ਇਸ ਮਤਲਬ ਕਿ ਟਾਰਗੇਟ ਨੂੰ ਅਚੀਵ ਕਰ ਸਕਦੀ ਸੀ। ਮੋਰ ਓਵਰ ਉਸ ਟਾਈਮ ਜਿਹੜਾ ਗਲੋਬਲ ਇਕਨੋਮਿਕ ਕੰਡੀਸ਼ਨਸ ਉਸ ਟਾਈਮ ਬਹੁਤ ਅਨਸਰਟਨ ਸੀ, ਜਿਸ ਕਾਰਨ ਵੀ ਜਿਹੜੀ ਗਵਰਨਮੈਂਟ 12th ਪਲਾਨ ਦੇ ਵਿੱਚ ਆਪਣਾ ਜਿਹੜੇ ਟਾਰਗੇਟ ਨੂੰ ਅਚੀਵ ਕਰਨ ਦੇ ਵਿੱਚ ਸਕਸੈਸਫੁਲ ਨਹੀਂ ਰਹਿ ਪਾਈ।